वस्ते रहो इमाम हुसैन साहब का पढ़िए नौकरियां कबूल हो मंजूर जी जी एक हुक्म और बोल बोल कोई ना मोड़ लंगर त्रै चार चार साल जंद से सरकार दा निशान तमगा मुर्शिदादी ने दवाया सरकार का तो तमगा मुझा मिल गया ओ मैं जनाब का माशाल्लाह फरिश्तो अरश बनाओ के हुसैन आए फरिश्तो امام حسین بات رضی اللہ دے نبی جناب ملائکہ نو حکم دیتا ہے اپنے مغرور جناب حبیب نے دعوت کیتی آقا حسین بادشاہ کھانے تے بلایا دسترخوان تے بلایا کیسا برکت والا گھر اور کیسے برکت والے لوگ جنہاں دے کول ایک ٹائم وچ چار ہستیاں کھانا کھاون واسطے جاؤں ہستیاں بھی عام نہ ہون ایک نبیاں دا شہنشاہ ایک ولیاں دا شہنشاہ ایک امام دا پیغمبر ایک محسن انسانیت جناب سرور کائنات دعوت قبول کیتی جناب حبیب ابن مظاہر دے گھر دے پاس روانہ ہو گئے جناب حبیب دی حالت کیڑی ہے گھر دی چھت تے چڑھ کے راہ پے ویڑن بطوط بچے دا راہ پے ویڑن اچانک جو بطوط دے پتر تے نظر پئی ہے پر تے محبت محبت پچھلے پیرے ٹرنا دوڑنا شروع کیتا ہے چھت تو جھڑ پے ماں آوا کیا مر گئے جناب حبیب مر گئے جناب مظاہر نے پتر دی لاش چاہیے کمرے وچ رکھیے بیوی نو دے کے خبردار رونا نہیں
ਕਿਸਮਤ ਦੇ ਨਾਲ ਉਹ ਹੱਤੀਆਂ ਸਾਡੇ ਘਰ ਪਈਆਂ ਨੇ। ਬਸ ਜਗਨੀ ਨਾ ਹੋਵੇ ਤੂੰ ਰੋਣਾ ਨੇ ਖੈਰ ਮਾਂ ਹੈ ਜਿਤਨਾ ਮਾਪਾ ਬਹੁਤ ਬੜਾ ਸ਼ੇਰ ਮਾਂ ਹੈ ਜਿਤਨਾ ਕੰਟਰੋਲ ਕਰ ਸਕਦੀ ਹੈ ਕੀਤਾ ਆਖਰ ਚਾਰੋ ਹੱਤੀਆਂ ਤਸ਼ਰੀਫ ਜਿੰਨਾ ਜਨਾਬੇ ਬੰਦਾ ਹੈ ਦਸਤਰਖਾਨ ਲਵਾਇਆ ਖਾਣਾ ਪੇਸ਼ ਕੀਤਾ ਹੱਥ ਹੱਥ ਕੇ ਮਜ਼ਾਹਿਰਾ ਕਿਆ ਸਰਕਾਰ ਬਿਸਮਿਲਾ ਕਰੋ ਸ਼ੁਰੂ ਕਰੋ ਖਾਣਾ ਨਬੀਆਂ ਦੇ ਸੁਲਤਾਨ ਨੇ ਆਕਾ ਅਲੀ ਦੇ ਪਾਸੇ ਅਲੀ ਹਸਨ ਦੇ ਪਾਸੇ ਹਸਨ ਹੁਸੈਨ ਦੇ ਪਾਸੇ ਆਖਰ ਸਾਰਿਆਂ ਕਿਆ ਜਨਾਬ ਸਰਵਰ ਕਹਿਣਾ ਦਾ ਕਿਆ ਹੁਸੈਨ ਹੁਸੈਨ ਕਹਿੰਦਾ ਸ਼ੁਰੂ ਕਰੋ ਨਾ ਖਾਣਾ ਸ਼ੁਰੂ ਕਰੋ ਉਸ ਵੇਲੇ ਬਦਬੂ ਦੇ ਪੁੱਤਰ ਦੇ ਚਿਹਰੇ ਤੇ ਜਲਾਲ ਆਇਆ ਸਖੀ ਹੁਸੈਨ ਬਾਦਸ਼ਾਹ ਨੇ ਤੋ ਬਦਬੂ ਕਿਆ ਨਾਨਾ ਮੈਂ ਸ਼ੁਰੂ ਕਰਦਾ ਹਬੀਬ ਕੇ ਨਾਨਾ ਮੈਂ ਸ਼ੁਰੂ ਕਰਦਾ ਹਬੀਬ ਕੇ ਹੁਣ ਜਨਾਬੇ ਬੰਦਾ ਹੈ ਸ਼ੁਰੂ ਤਾਂ ਬੋਲ ਨਹੀਂ ਸਕਦਾ ਇੰਜ ਹੱਥ ਹੱਥ ਕਰੀਬ ਆ ਕੇ ਪੈਰਾਂ ਤੇ ਹੱਥ ਰੱਖਿਆ ਹੁਸੈਨ ਬਾਦਸ਼ਾਹ ਇਮਾਮ ਮੈਂ ਬਿਸਮਿਲਾ ਕਰਾਂ ਇਮਾਮ ਤਾਂ ਜਾਣ ਜਨਾਬੇ ਮਜ਼ਾਹਿਰਾ ਹੈ ਤਾਂ ਜਾਣ ਬਾਰ ਬਾਰ ਫਿਰ ਬਈ ਅਗਰ ਮੇਰੇ ਕੋਲੋਂ ਪੁੱਛਣਾ ਚਾਹਦੇ ਹੋ ਬਸ ਮੇਰਾ ਪੁੱਤਰ ਮਰ ਗਏ ਲਾਸ਼ ਮੈਂ ਕਮਰੇ 'ਚ ਰੱਖੀ ਬਸ ਕਿਸ ਤਰ੍ਹਾਂ ਖਾਦੀ ਦੇ ਰਹੀ ਬਤੂਲ ਦੇ ਪੁੱਤਰ ਦੇ ਚਿਹਰੇ 'ਤੇ ਜਲਾ ਲੈ ਉੱਚੀ ਆਵਾਜ਼ ਨਾਲ ਆਦਿਨ ਹਬੀਬ ਮਿੰਬਰ ਦੀ ਸੱਜੇ ਕਸਮੇ ਹਬੀਬ ਦੀ ਬੇਕਤਮ ਨਹੀਂ ਹੋਈ ਕਮਰੇ 'ਚ ਆਵਾਜ਼ ਆਈ ਲੱਭੈਕ ਯਾ ਹੁਸੈਨ ਆਏ ਇੱਕ ਨਾਰਾ ਤਲਵਾਰ ਦੇ ਲੱਗੇ ਲੱਭੈਕ ਯਾ ਹੁਸੈਨ ਕਮਰੇ ਚੋਂ ਆਵਾਜ਼ ਆਈ ਲੱਭੈਕ ਯਾ ਹੁਸੈਨ ਮਸਲੇ ਤੇ ਉੱਠੀ ਬੈਠੇ ਇੱਥੇ ਸ਼ੇਰ ਮੌਤ ਆਪਣੀ ਹਬੀਬੀ ਬਨੇ ਮਜ਼ਾਹਿਰ ਨੇ ਕਹਾ ਮੌਤ ਆਪਣੀ ਜਾਓ ਹੁਸੈਨ ਆਏ ਅੱਜ ਤੁਮ